मगर नहीं कोई आवड़ लगाई नहीं कोई आवो कैंडिडेट है मेंबर पार्लियामेंट जुगल किशोर शर्मा जिन्हों गुमशुदा कहते जरा लोगों मिलिया ही नहीं अच फिर तोपे गया बीजेपी ने क्योंकि बीजेपी को इको फंडा कि असि वोट किसी के ना पे लेना अरे लोग साडा कम सानू अगर जरूरत पेगी साडा पार्लियामेंट साडा रफूजियां का मसला साडा किसानों का मसला साडा जमीनों का मसला साडी इंप्लॉयमेंट का मसला साडे बुजुर्गों का पेंशन का मसला लोग कितने को जाएंगे जबकि साडा मेंबर पार्लियामेंट सानू मिलता ही नहीं इस वास्ते फिर सानू सोच विचार करके जेड़ा कांग्रेस के कैंडिडेट रमन भल्ला जी साडे अपने जिन्ना मिनिस्ट्री दे विच एमएलए दे विच तुसा देखिया हर कण विच गए हर खुशी गमी विच गए लोगों का दुख दर्द साझा किया अजे साडे कैंडिडेट इस वास्ते सारियों ने कांग्रेस पार्टी नूं वोट देना भल्ला साहब दे हक च फैसला करना ताकि साडे लोगों दे जिहड़े रहिंदे कम साडे बच्चे दा जिहड़ा भविष्य है साडे जिहड़े इत्थे बजुर्ग माता भैणां दी पेंशनां बंद न साडा बिजली दा जिहड़े मीटर जिहड़े स्मार्ट मीटर साडे इत्थे लाए गए तुसीं लोक कितों दो दो तीन तीन हजार रुपया बिल दोगे अगर भल्ला साहब साडे अगर एमएलए मिनिस्टर होंदे जां मैंबर पार्लीमेंट होंदे मैं तुहानूं यकीन दिलाना मीटर साडे निसल लगदे इस वास्ते तुसीं साडे पार्टी प्रेजिडेंट ने जिहड़ी कांग्रेस पार्टी दे विकास रसूल बानी साहब उन्हां च नारा दित्ता है कि अगर साडी गौरमेंट बनेगी असीं 200 यूनिट बिजली फ्री देवांगे साडे जिहड़े मीटर लग रहे ने सारे उतार के तवी भी सुटांगे लेकिन गरीबां नूं राहत देवांगे इस वास्ते कांग्रेस पार्टी जिहड़ी गरीबां दी पार्टी है किसी जात पात की सानू नहीं बनती सारे धर्म सारिया जात सारिया बरादरियों लेके चलती है असं उस कांग्रेस पार्टी के नुमाइंदे रमन भल्ला जी हैं इस वास्ते इस गुलदस्ते कायम रखना भल्ला साहब नूं जिताना सियाने लोग कहते अजमायो इनू की अजमाना भल्ला साहब नूं असा अजमाया जाए जुगल किशोर तो गुमशुद है वह किसी को मिले ही नहीं इस वास्ते सारे लोग कांग्रेस का साथ देना क्योंकि भल्ला साहब ने साडा स्कूल जिहड़ा 10+2 बने जिथे साडी बच्चे साडी बच्चियां पढ़दियां ने भल्ला साहब की देन है साडे जितने इत्थे ट्यूबवैल लगे पानी दे के स्कूल अपग्रेड होए ने भल्ला साहब ने किया बाकी बीजेपी के जिहड़े इत्थे जिथे सरपंच साहब ने कहा एमएलसी और एमएलए ने तुसी किसे दी प्लेन ते की किसे ने काम किया अज इलेक्शन के दौर साडे कोल आके वोट मंगणगे इन्हां नूं कोई हक नहीं वोट मंगण दा सरपंच साहब ने ठीक है।
ਸਾਡੇ ਬੀਜੇਪੀ ਦਾ ਨੁਮਾਇੰਦਾ ਜਾਂ ਕੋਈ ਇੱਥੇ ਆਉਂਦਾ ਉਹਨੂੰ ਪੁੱਛੋ ਕਿ ਤੂੰ ਸਾਡੇ ਲੋਕਾਂ ਵਾਸਤੇ ਕੀਤਾ ਗਿਆ ਸਾਡੇ ਵਾਸਤੇ ਛੋੜੋ ਤੁਸੀਂ ਜੰਮੂ ਵਾਸਤੇ ਦੱਸਦੇ ਹੋ ਤੁਸੀਂ ਕੀ ਕੀਤਾ ਇਸ ਵਾਸਤੇ ਤੁਸੀਂ ਲੋਕ ਸੱਤਾ ਕਰੋ ਆਪਣਾ ਪੂਰਾ ਦਿਲੋ ਦਿਮਾਗ ਨਾਲ ਕਾਂਗਰਸ ਪਾਰਟੀ ਦਾ ਸਾਥ ਦਿਓ ਪੰਨਾ ਸਾਹਿਬ ਨੂੰ ਜਿਤਾਓ ਤਾਂ ਕਿ ਅਸੀਂ ਇਹੋ ਜਿਹਾ ਕਰਮਠ ਨੇਤਾ ਜਿਹੜਾ ਗਰੀਬਾਂ ਦੀ ਆਵਾਮ ਹੈ ਆਵਾਮ ਦੀ ਆਵਾਜ਼ ਹੈ ਇਹਨੂੰ ਅਸੀਂ ਪਾਰਲੀਮੈਂਟ ਭੇਜੀਏ ਔਰ ਆਪਣੇ ਕੰਮ ਕਰਾਈਏ ਤੁਸੀਂ ਰਾਸ਼ਨ ਡਿਪੂ ਨਵਾਂ ਨਹੀਂ ਖੋਲਣਾ ਲੇਕਿਨ ਤੁਸੀਂ ਅੱਜ ਭਾਜਪਾ ਨੂੰ ਆਖੋ ਉੱਥੇ ਸ਼ਰਾਬ ਦਾ ਡਿਪੂ ਖੋਲਣਾ ਤੇ ਫਟਾਫਟ ਖੋਲ ਦੇਣਗੇ ਇਸ ਕਰਕੇ ਮਜਬੂਰ ਹੋ ਗਏ ਅਸੀਂ ਕਿਹਾ ਹੁਣ ਜ਼ਿਆਦਾ ਦੇਰ ਤੱਕ ਅਸੀਂ ਹੁਣ ਬਰਦਾਸ਼ਤ ਨਹੀਂ ਕਰਾਂਗੇ ਇਹਨਾਂ ਲੋਕਾਂ ਨੂੰ ਔਰ ਲੋਕਾਂ ਨੇ ਮਨ ਬਣਾਇਆ ਦਾ ਕਿ ਇਸ ਵਾਰੀ ਭਾਜਪਾ ਜਿਹੜੀ ਹੈ ਉਹ ਜੰਮੂ ਕਸ਼ਮੀਰ 'ਚ ਅਗਲੀ ਸਰਕਾਰ 'ਚ ਹੋਣੀ ਨਹੀਂ ਕਾਂਗਰਸ ਨੇ ਸਰਕਾਰ 'ਚ ਹੋਣਾ ਤਾਂ ਕਿ ਲੋਕਾਂ ਨੂੰ ਅਸੀਂ ਸਹੂਲਤ ਦੇ ਸਕੀਏ ਨੌਜਵਾਨਾਂ ਨੂੰ ਰੁਜ਼ਗਾਰ ਦੇ ਸਕੀਏ ਕੈਜੂਅਲ ਲੇਬਰ ਨੂੰ ਰੈਗੂਲਰਾਈਜ਼ ਕਰਨਾ ਹੈ ਤਾਂ ਰੈਗੂਲਰਾਈਜ਼ ਕਰ ਦਈਏ ਅੱਜ ਹਰ ਮਰਲੇ ਦੇ ਵਿੱਚ ਜਿਹਦਾ ਜ਼ਿਕਰ ਸਾਡੇ ਸਾਥੀਆਂ ਨੇ ਕੀਤਾ ਕਿ ਸਾਡੀ ਜ਼ਮੀਨਾਂ ਚਲੇ ਗਈਆਂ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ ਪਹਿਲੇ ਸਰਕਾਰਾਂ ਨੇ ਜ਼ਮੀਨ ਖੋਣ ਨਹੀਂ ਦਿੱਤੀ ਜਿੰਨੇ ਤੱਕ ਮੈਂ ਮਿਨਿਸਟਰ ਹਾਂ ਤਾਂ ਜ਼ਮੀਨ ਕਬਜ਼ਾ ਕੀਤਾ ਅਤੇ ਫਿਰ ਉਹਨੂੰ ਮੁਆਵਜ਼ਾ ਦੇਣਾ ਉਹਨਾਂ ਲੋਕਾਂ ਨੂੰ ਰੁਜ਼ਗਾਰ ਦੇਣਾ ਮੈਂ ਚੱਠਾ ਪਿੰਡ ਵਾਸਤੇ 10 ਕਰੋੜ ਰੁਪਇਆ ਬਤੌਰੇ ਮਿਨਿਸਟਰ ਸਕਾਸ 'ਚ ਬੜੀ ਵੱਡੀ ਇੰਡਸਟਰੀ ਲਗਾ ਕੇ ਗਿਆ ਸਾਂ ਲੇਕਿਨ ਚੁਣਾਵ ਦੇ ਸਰਕਾਰ ਜਾਣ ਦੇ ਬਾਅਦ ਉਹੇ ਪੈਸਾ ਚੁੱਕੇ ਨੇ ਉਹਦੇ ਵਾਲਾ ਲਾ ਦਿੱਤਾ ਤੁਸੀਂ ਅੱਜ ਵੀ ਦੇਖੋ ਆਰਟੀਕਲਚਰ ਕਰਦੇ ਉਹ ਸਾਰੇ ਉਹਦੇ ਵਾਲਾ ਲਗਾ ਸੀ ਜਿਹੜਾ ਪੈਸਾ ਅਸੀਂ ਇੱਥੇ ਦਿੱਤਾ ਹੈ ਅੱਜ ਤੁਹਾਡੇ ਲੋਕਾਂ ਦੀ ਜਿਹੜੇ ਬਜ਼ੁਰਗਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਵਿਧਵਾ ਦੀ ਪੈਨਸ਼ਨ ਬੰਦ ਕਰ ਦਿੱਤੀ ਕੋਈ ਮਰਲਾ ਜਿਹਦੇ 'ਚ ਆਮ ਲੋਕ ਖੁਸ਼ ਹੋਏ ਸਿਰਫ ਤਾਨਾਸ਼ਾਹੀ ਦੀ ਸਰਕਾਰ ਹੈ ਉਹ ਤਾਨਾਸ਼ਾਹੀ ਇੱਕ ਫਿਰਕੇ ਨੂੰ ਲੈ ਕੇ ਚੱਲੇ ਕਰਦੀ ਹੈ ਅਸੀਂ ਸਾਰੀ ਬਰਾਦਰੀਆਂ ਨੂੰ ਲੈ ਕੇ ਚੱਲਣਾ ਔਰ ਅੱਜ ਅਸੀਂ ਆਪਣੀ ਪਾਰਟੀ ਦਾ ਪ੍ਰਧਾਨ ਵੀ ਇੱਕ ਦਲਿਤ ਸਮਾਜ ਤੋਂ ਬਣਾਇਆ ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਪਹਿਲੇ ਮਨਮੋਹਨ ਸਿੰਘ ਜੀ ਨੂੰ ਮੌਕਾ ਦਿੱਤਾ ਅੱਜ ਦਲਿਤ ਸਮਾਜ ਨੂੰ ਮੌਕਾ ਦਿੱਤਾ ਇਸ ਕਰਕੇ ਤੁਹਾਡੇ ਲੋਕਾਂ ਕੋਲ ਹੱਥ ਜੋੜ ਕੇ ਬੇਨਤੀ ਕਰਨਾ ਆ 26 ਤਰੀਕ ਪਾਰਲੀਮੈਂਟ ਦੇ ਚੋਣਾਂ ਹੋਣ ਲਈ ਮੈਂਬਰ ਪਾਰਲੀਮੈਂਟ ਬਣਨਾ ਸਾਡੇ ਕੋਲ ਇਲਾਕਾ ਬੜੀ ਦੂਰ ਹੈ ਰਿਆਸੀ ਹੈ ਮੋਹਰ ਹੈ ਉੱਪਰ ਪਹਾੜਾਂ 'ਤੇ ਚੜ੍ਹਨਾ ਇਹ ਆਪਣਾ ਘਰ ਹੈ ਅਤੇ ਮੈਂ ਕਿਹਾ ਭਾਈ ਆਪਣੇ ਘਰ ਆਪਣੇ ਬੰਦਿਆਂ ਦੇ ਅੱਗੇ ਮਹਿਲ ਵੀ ਪਾ ਦਿਆ ਤੁਸੀਂ ਇਹ ਇਲਾਕਾ ਸੰਭਾਲਣਾ ਉੱਥੋਂ ਅਸੀਂ ਚੰਗੀ ਤਰੀਕੇ ਨਾਲ ਦੌੜ ਲਗਾਵਾਂਗੇ ਇਹਨਾਂ ਨੂੰ ਦੌੜ ਵੀ ਲਵਾਵਾਂਗੇ ਅਸੀਂ ਹਰ ਇੱਕ ਲੋਕਾਂ ਦੇ ਘਰ ਪੁੱਜਾਂਗੇ ਵੀ ਜਿਹਨਾਂ ਲੋਕਾਂ ਨੂੰ ਦੁੱਖ ਤਕਲੀਫ ਹੈ ਕਿੰਨੇ ਮਕਾਨ ਇਹਨਾਂ ਲੋਕਾਂ ਨੇ ਬਣਾ ਦਿੱਤੇ ਪੰਚਾਇਤਾਂ ਦੇ ਲੋਕਾਂ ਨੇ ਜਿਹਨਾਂ ਨੇ ਕੰਮ ਕੀਤਾ ਉਹਨੂੰ ਲਾਸਟ ਲਾਇਬਿਲਟੀਆਂ ਵੀ ਉਹਦੀ ਕਲੀਅਰ ਨਹੀਂ ਕੀਤੀਆਂ ਤੁਸੀਂ ਆਪਣੀ ਜ਼ਮੀਨ ਦੇ ਵਿੱਚ ਰੇਤ ਨਹੀਂ ਵੇਚ ਸਕਦੇ ਆਪਣੀ ਜ਼ਮੀਨ 'ਚ ਬਜਰੀ ਨਹੀਂ ਵੇਚ ਸਕਦੇ ਉਹ ਸਾਰੇ ਲੋਕ ਕੌਣ ਸਾਰੇ ਗੁਜਰਾਤ ਦੇ ਬਾਹਰ ਦੇ ਲੋਕ ਆ ਗਏ ਅੱਜ ਸਾਡੇ ਲੋਕ ਕਿੱਥੇ ਜਾਣਗੇ ਸਾਡੇ ਲੋਕਾਂ ਦਾ ਰੁਜ਼ਗਾਰ ਕਿਉਂ ਖਤਮ ਕੀਤਾ ਸਾਡੇ ਲੋਕਾਂ ਨੂੰ ਆਮਦਨ ਦਾ ਸਾਧਨ ਨਹੀਂ ਬਣਾਇਆ ਉਹ ਸਾਰੇ ਕੋਲ ਵੱਡਾ ਸਮਾਰਟ ਮੀਟਰ ਲਗਾ ਦਿੱਤੇ ਨਾ ਜਿੰਨੇ ਬਿੱਲਾਂ ਦੇ ਤੁਸੀਂ ਕਿਸੇ BJP ਦਾ ਜਿਹੜਾ MP ਹੈ ਜਿਹਨੂੰ ਵੋਟ ਮੰਗਣ ਆਇਆ ਕਰਦਾ ਉਹਨੂੰ ਪੁੱਛੋ ਤੂੰ ਇੱਕ ਬਿਆਨ ਵੀ ਦਿੱਤਾ ਕਿ ਸਮਾਰਟ ਮੀਟਰ ਲੋਕਾਂ ਦੇ ਘਰ ਇੰਨੇ ਬਿੱਲ ਆਇਆ ਕਰਦੇ ਅਸੀਂ ਘਟਾ ਦਿਆਂਗੇ ਸਾਡੇ ਟਾਈਮ 'ਚ ਬਿਜਲੀ ਕੋਈ ਕਿਰਾਇਆ ਨਾ ਦੇ ਲੇਕਿਨ ਬਿਜਲੀ ਕੱਟ ਕੇ ਕਿੰਨੇ ਕਿੰਨੇ ਦਿਨ ਹਨੇਰੇ ਨਹੀਂ ਰਹਿੰਦੇ ਜਿਹੜਾ ਅੱਜ ਦਾ ਦੌਰ ਸ਼ੁਰੂ ਹੋਇਆ 10,000 ਬਣਿਆ ਨਹੀਂ ਤਾਂ ਬਿਜਲੀ ਕਿਲੋ ਇਹਨੇ ਅਤੇ ਇਹ ਜਿਹੜੇ ਮਿਨਿਸਟਰ ਜਿਹੜੇ ਹਾਰ ਚੁੱਕੇ ਦੇ ਅੱਜ ਮਿਨਿਸਟਰ ਨਹੀਂ ਹਨ ਲੇਕਿਨ ਉਹਨਾਂ ਦਾ 20-20 ਲੱਖ ਦਾ ਕਿਰਾਇਆ ਉਹਨੂੰ ਕੋਈ ਨਹੀਂ ਪੁੱਛੇਗਾ ਗਰੀਬ ਆਦਮੀ ਦਾ 12,000 ਦਾ ਕਿਰਾਇਆ ਬਣ ਜਾਏਗਾ ਤਾਂ ਬਿਜਲੀ ਕੱਟਦੇ ਨੇ ਇਹੋ ਕਰੇ ਕਰਦੇ ਨਾ ਇਸ ਕਰਕੇ ਤੁਹਾਡੇ ਸਾਰੇ ਇਹ ਸਾਰੇ ਮੇਨ ਬੰਦੇ ਨੂੰ ਪੰਚਾਇਤਾਂ ਦੇ ਅਸਲੀ ਮੀਟਿੰਗ ਚੱਠਾ ਪਿੰਡ ਦੀ ਇਹ ਅੱਜ ਦੇ ਸਾਰੇ 5 ਮੌਜੂਦ ਹਨ ਫਰੰਟ ਵੀ ਲੋਕ ਹੁੰਦੇ ਕੋ ਕਿਸੇ ਦੇ ਮੈਂ ਨਹੀਂ ਕਹਿੰਦਾ ਲੇਕਿਨ ਉਹ ਸਾਰੇ ਹੋ ਗਏ ਧੀਰੇ ਦੀ ਲੀਡਰਸ਼ਿਪ ਜਿੱਥੇ ਖੜੇ ਹੋ ਤੁਸੀਂ ਨਾਲ 2 ਬਣਾ ਦਿੰਦਾ ਹੈ ਅੱਜ ਉੱਥੇ ਜਾ ਕੇ ਦੇਖੋ ਧੀਰੇ ਉਹਨੇ ਫਿਰ ਅੱਗੇ ਕੰਮ ਨੂੰ ਵਧਾਇਆ ਇਹ ਹੁੰਦੇ ਲੋਕ ਜਿਹੜੇ ਕਿ ਜਿਹੜਾ ਕੰਮ ਰੁਕੇਗਾ ਉਹਨੂੰ ਅੱਗੇ ਵਧਾਉਣਾ ਇਸ ਕੰਮ ਨੂੰ ਰੁਕਾਉਣ ਵਾਲੇ ਲੋਕ ਨਹੀਂ ਹੁੰਦੇ ਤਾਨਾਸ਼ਾਹ ਵਾਲੇ ਲੋਕ ਨਹੀਂ ਹੁੰਦੇ ਅਬਾਨੀ ਅਡਾਨੀ ਵਾਲੇ ਲੋਕ ਨਹੀਂ ਹੁੰਦੇ ਅੱਜ ਚਿੱਟਾ ਕਿੰਨਾ ਜ਼ਿਆਦਾ ਵਿਕਿਆ ਪਹਿਲੇ ਕਦੇ ਨਾ ਹੈ ਲੋਕ